ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TV84 ਦੇ ਸਾਰੇ ਦਰਸ਼ਕ ਅਤੇ ਸਰੋਤੇ ਜਿਹੜੇ ਇਸ ਵਕਤ ਸਾਡੇ ਨਾਲ ਨੌਰਥ ਅਮਰੀਕਾ ਦੇ ਵਿੱਚੋਂ ਜੁੜੇ ਹੋਏ ਆ ਜਾਂ ਫਿਰ ਸੋਸ਼ਲ ਮੀਡੀਆ ਦੇ ਰਾਹੀਂ ਦੁਨੀਆ ਭਰ ਦੇ ਵਿੱਚ ਸਾਨੂੰ ਦੇਖ ਰਹੇ ਆ, ਉਹਨਾਂ ਸਾਰਿਆਂ ਦਾ ਮੈਂ ਅਮਰਵੀਰ ਸਿੰਘ ਅੱਜ TV84 ਦੇ ਗੁਫ਼ਤਗੂ ਪ੍ਰੋਗਰਾਮ ਦੇ ਵਿੱਚ ਤਹਿ ਦਿਲੋਂ ਸਵਾਗਤ ਕਰਦਾ। ਵਿਊਰ, ਜਿੱਥੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਕਸ਼ਮੀਰ ਇਸ਼ੂ 'ਤੇ ਗੱਲ ਕੀਤੀ ਹੈ ਅਤੇ ਓਵਰਆਲ ਅਸੀਂ ਪਿਛਲੇ 15 ਅਗਸਤ ਦੇ ਦਿਨ ਦੇ ਉੱਤੇ ਦੇਖਿਆ ਕਿ ਸਿੱਖ ਕੌਮ ਵੱਲੋਂ ਦੁਨੀਆ ਭਰ ਦੇ ਵਿੱਚ ਜਿਹੜੇ ਮੇਨ ਵੱਡੇ ਵੱਡੇ ਸ਼ਹਿਰ ਹੈਗੇ ਆ ਉਹਨਾਂ ਦੇ ਵਿੱਚ ਜਿਹੜੇ ਵਿਰੋਧ ਪ੍ਰਦਰਸ਼ਨ ਨੇ ਉਹ ਕੀਤੇ ਗਏ ਨੇ। 15 ਅਗਸਤ ਜਿਹੜਾ ਕਿ ਭਾਰਤ ਦਾ ਆਜ਼ਾਦੀ ਦਿਹਾੜਾ ਹੈ, ਇਸ ਦਿਨ ਨੂੰ ਕਾਲੇ ਦਿਨ ਬਲੈਕ ਡੇ ਦੇ ਤੌਰ 'ਤੇ ਮਨਾਇਆ ਗਿਆ ਸਿੱਖ ਕੌਮ ਵੱਲੋਂ। ਇਹ ਪ੍ਰੋਟੈਸਟ ਜਿੱਥੇ ਪੰਜਾਬ ਦੇ ਵਿੱਚ ਹੋਏ ਨੇ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ, ਉੱਥੇ ਦੁਨੀਆ ਭਰ ਦੇ ਵਿੱਚ ਵੱਖ ਵੱਖ ਸ਼ਹਿਰਾਂ ਦੇ ਵਿੱਚ ਇਹ ਜਿਹੜੇ ਪ੍ਰੋਟੈਸਟ ਨੇ ਦੇਖਣ ਨੂੰ ਮਿਲੇ ਨੇ ਅਤੇ ਕਸ਼ਮੀਰ ਇਸ਼ੂ ਜਿਹੜਾ ਹੈਗਾ ਇਹਦੇ ਨਾਲ ਟੈਗ ਅਲੋਂਗ ਹੋਇਆ। ਜਿਹੜੇ ਕਸ਼ਮੀਰੀ ਨੇ ਉਹਨਾਂ ਨੇ ਵੱਡੇ ਪੱਧਰ 'ਤੇ ਇਹਨਾਂ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਪ੍ਰੋਟੈਸਟ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇੱਦਾਂ ਦਾ ਹੀ ਇੱਕ ਵੱਡਾ ਜਿਹੜਾ ਪ੍ਰੋਟੈਸਟ ਹੈ ਇੰਗਲੈਂਡ ਦੇ ਵਿੱਚ ਲੰਡਨ ਦੇ ਵਿੱਚ ਹੋਇਆ, ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਿੱਖ ਹੈਗੇ ਆ ਕਸ਼ਮੀਰੀ ਨੇ ਅਤੇ ਮੁਸਲਮਾਨ ਕੁਝ ਪਾਕਿਸਤਾਨੀ ਵੀ ਉਹਦੇ ਵਿੱਚ ਸ਼ਾਮਿਲ ਹੋਏ ਆ। ਸੋ ਜਿੱਥੇ ਅਸੀਂ ਨੌਰਥ ਅਮਰੀਕਾ ਦੀ, ਉਹ ਕੈਨੇਡਾ ਹੋਵੇ ਜਾਂ US ਹੋਵੇ, ਜਿਹੜੀ ਇੱਥੇ ਦੀ ਕਵਰੇਜ ਹੈਗੀ ਹੈ TV84 'ਤੇ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤੁਹਾਡੇ ਤੱਕ ਪਹੁੰਚਾਈ ਹੈ, ਉੱਥੇ ਹੀ ਹੁਣ UK ਦਾ ਇੱਕ ਪਰਸਪੈਕਟਿਵ ਅਸੀਂ ਅੱਜ ਇਸ ਸ਼ੋਅ ਦੇ ਵਿੱਚ ਡਿਸਕਸ਼ਨ ਦੇ ਅਧੀਨ ਲਿਆਉਣ ਜਾ ਰਹੇ ਹਾਂ ਕਿ ਕੀ UK ਦੇ ਵਿੱਚ ਜਿਹੜਾ ਇਹ ਪ੍ਰੋਟੈਸਟ ਹੋਇਆ, ਉੱਥੇ ਇੱਕ ਪਾਸੇ ਜਿੱਥੇ ਸਿੱਖਾਂ ਦੀ ਅਤੇ ਮੁਸਲਮਾਨਾਂ ਦੀ ਵੱਡੀ ਤਾਦਾਦ ਸੀ, ਉੱਥੇ ਦੂਜੇ ਪਾਸੇ ਇੱਕ ਇਹ ਵੀ ਇੱਕ ਐਡੀਸ਼ਨਲ ਗੱਲ ਸੀ ਕਿ ਉੱਥੇ ਭਾਰਤ ਦੇ ਜਿਹੜੇ ਹਮਦਰਦ ਸੀ ਜਾਂ ਇੰਡੀਅਨ ਕੌਨਸਟੀਟਿਊਸ਼ਨ ਦੇ ਥੱਲੇ ਜਿਹੜੇ ਆਪਣੇ ਆਪ ਨੂੰ ਇੰਡੀਅਨਸ ਕਹਿਲਾਉਣ ਦੇ ਵਿੱਚ ਮਾਣ ਮਹਿਸੂਸ ਕਰਦੇ ਆ, ਉਹਨਾਂ ਵੱਲੋਂ ਵੀ ਇੱਕ ਜਿਹੜਾ ਕਾਊਂਟਰ ਪ੍ਰੋਟੈਸਟ ਸੀ ਇਹਦੇ ਖਿਲਾਫ, ਇਹਦੇ ਵਿਰੋਧ ਦੇ ਵਿੱਚ, ਸਿੱਖਾਂ ਦੇ ਪ੍ਰੋਟੈਸਟ ਦੇ ਖਿਲਾਫ ਜਿਹੜਾ ਹੈ ਉਹ ਕਾਊਂਟਰ ਪ੍ਰੋਟੈਸਟ ਕੀਤਾ ਗਿਆ ਸੀ। ਸੋ ਕਿਵੇਂ ਦਾ ਮਾਹੌਲ ਸੀ ਉੱਥੇ ਅਤੇ ਸਿੱਖਾਂ ਦਾ ਜਿਹੜਾ ਇਹ ਵਿਰੋਧ ਹੈ ਪਿਛਲੇ ਲੰਬੇ ਸਮੇਂ ਤੋਂ, ਜਿਹੜੇ 15 ਅਗਸਤ ਦਾ ਜਿਹੜਾ ਦਿਨ ਹੈ ਕਾਲੇ ਦਿਨ ਵਜੋਂ ਮਨਾਇਆ ਜਾਂਦਾ, ਅਤੇ ਇਹਦੇ ਨਾਲ ਜਦੋਂ ਹੁਣ ਕਸ਼ਮੀਰ ਦਾ ਇਸ਼ੂ ਨਾਲ ਜੁੜਿਆ ਅਤੇ ਗੱਲ ਇਹ ਕਿੱਧਰ ਨੂੰ ਜਾਂਦੀ ਹੈ, ਅਤੇ ਖਾਸ ਤੌਰ 'ਤੇ ਜਿਹੜੀਆਂ ਇੰਡੀਅਨ ਏਜੰਸੀਜ਼ ਹੈਗੀਆਂ ਨੇ ਉਹ ਇਸ ਵਕਤ ਬਾਹਰਲੇ ਸਿੱਖਾਂ 'ਤੇ ਜਦੋਂ ਨਜ਼ਰ ਰੱਖਦੀਆਂ ਨੇ ਅਤੇ ਉਹਨਾਂ ਦਾ ਇਸ 'ਤੇ ਕੀ ਰਵੱਈਆ, ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਯੂਨਾਈਟਿਡ ਕਿੰਗਡਮ ਤੋਂ, UK ਤੋਂ ਸਾਡੇ ਨਾਲ ਇਸ ਵਕਤ ਰਣਜੀਤ ਸਿੰਘ ਸਰਾਏ, ਜਿਹੜੇ ਕਿ ਵਰਲਡ ਸਿੱਖ ਪਾਰਲੀਮੈਂਟ ਦੇ ਮੈਂਬਰ ਨੇ UK ਚੈਪਟਰ ਦੇ, ਉਹ ਸਾਡੇ ਨਾਲ ਇਸ ਵਕਤ ਬਣੇ ਹੋਏ ਆ। ਆਓ ਉਹਨਾਂ ਨਾਲ ਮਿਲ ਕੇ ਅੱਜ ਦੀ ਇਸ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਸਰਾਏ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਸਭ ਸ਼ੁਰੂਆਤ ਕਰਾਂ ਮੈਂ ਪ੍ਰੋਟੈਸਟ ਤੋਂ ਹੀ, ਕਿਵੇਂ ਦਾ ਮਾਹੌਲ ਪ੍ਰੋਟੈਸਟ ਦੇ ਵਿੱਚ ਰਿਹਾ ਅਤੇ ਜਿਹੜੀ ਆਵਾਜ਼ ਸੀ ਜਿੱਥੇ ਸਿੱਖ ਕੌਮ ਵੱਲੋਂ ਆਜ਼ਾਦੀ ਦੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਹਰ 15 ਅਗਸਤ ਨੂੰ, ਉੱਥੇ ਕਸ਼ਮੀਰੀਆਂ ਦਾ ਇਹਦੇ ਵਿੱਚ ਵੱਡੇ ਲੈਵਲ 'ਤੇ ਸ਼ਾਮਿਲ ਹੋਣਾ ਕੀ ਮਾਇਨੇ ਰੱਖਦਾ ਹੈ? ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਅਸੀਂ ਇੱਥੇ UK ਵਿੱਚ ਅਤੇ ਆਪਣੇ ਪੰਥਕ ਜਥੇਬੰਦੀਆਂ ਬਾਕੀ ਯੂਰਪ ਅਮੈਰੀਕਾ ਵਿੱਚ ਵੀ ਕਰਦੀਆਂ ਇਸ ਤਰ੍ਹਾਂ, ਹਰ ਸਾਲ ਦੀ ਤਰ੍ਹਾਂ 15 ਅਗਸਤ ਅਤੇ 26 ਜਨਵਰੀ ਨੂੰ ਵੀ ਕਰਦੇ ਹਾਂ, ਮੁਜ਼ਾਹਰਾ ਕਰਦੇ ਹਾਂ ਇੰਡੀਅਨ ਹਾਈ ਕਮਿਸ਼ਨ ਦੇ ਸਾਹਮਣੇ ਲੰਡਨ। ਅਤੇ ਇਸੇ ਸਾਲ ਵੀ ਸਾਡੀ ਉਹ ਉਲੀਕੀ ਗਈ ਸੀਗੀ ਸਕੀਮ, ਅਤੇ ਇਸੇ ਸਾਲ ਉਹ ਕਸ਼ਮੀਰ ਵੀ ਸਾਡੇ ਨਾਲ ਰਲ ਕੇ ਉਹਨਾਂ ਨੇ ਪ੍ਰੋਗਰਾਮ ਬਣਾਇਆ। ਪ੍ਰੋਗਰਾਮ ਤਾਂ ਕੁਛ 2-4 ਹਫ਼ਤਿਆਂ ਦਾ ਬਣਿਆ ਹੋਇਆ। ਵੈਸੇ ਜੋ ਵਾਪਰਿਆ ਇੰਡੀਆ ਵਿੱਚ, ਜੋ ਮੋਦੀ ਸਰਕਾਰ ਨੇ ਆਰਟੀਕਲ 370 ਜਾਂ ਆਰਟੀਕਲ 35A ਦੀ ਕੈਂਸਲੇਸ਼ਨ ਕੀਤੀ, ਐਬਰੋਗੇਟ ਕੀਤਾ,
ਤੇ ਉਹਦੇ ਨਾਲ ਹੀ ਮਾਹੌਲ ਬਹੁਤ ਜ਼ਿਆਦਾ ਮਤਲਬ ਬਦਲ ਗਿਆ ਕਸ਼ਮੀਰੀ ਕਮਿਊਨਿਟੀ ਖਾਸ ਕਰਕੇ, ਪਰ ਨਾਲ ਦੇ ਨਾਲ ਸਿੱਖ ਜਿਹੜੇ ਸੂਝਵਾਨ ਸਿੱਖ ਆ ਉਹ ਵੀ ਸਮਝਦੇ ਆ ਕਿ ਜੋ ਮੋਦੀ ਨੇ ਕੀਤਾ ਉਹਦਾ ਜਿਹੜਾ ਅਸਰ ਆ ਉਹ ਸਾਡੇ ਤੇ ਵੀ ਬਹੁਤ ਭਾਰੀ ਤਰ੍ਹਾਂ ਪੈਂਦਾ ਆ। ਇਹ ਸਿਰਫ ਕਸ਼ਮੀਰੀਆਂ ਦੀ ਗੱਲ ਨਹੀਂ ਕਿ ਇਹ ਸੈਲਫ ਡਿਟਰਮੀਨੇਸ਼ਨ ਦਾ ਜਿਹੜਾ ਸਟਰਗਲ ਹੈ ਆਪਣਾ ਸਵੈ ਨਿਰਣੇ ਦਾ ਸਟਰਗਲ ਜੋ ਪੰਜਾਬ 'ਚ ਅਸੀਂ ਲੜ ਰਹੇ ਹਾਂ ਉਹੀ ਸੰਘਰਸ਼ ਚੱਲ ਰਿਹਾ ਕਸ਼ਮੀਰ ਵਿੱਚ, ਉਹੀ ਜਿਹੜੇ ਇਸ਼ੂਜ਼ ਉਹ ਸਾਡੀ ਤੇ ਲਾਗੂ ਹੁੰਦੇ ਆ। ਸੋ ਅਸੀਂ ਵੀ ਇਹਨਾਂ ਨਾਲ ਰਲ ਕੇ ਬਹੁਤ ਵੱਡੀ ਪੱਧਰ ਤੇ ਸਾਡੇ ਵੀ ਲੋਕ ਜ਼ਿਆਦਾ ਪਹੁੰਚੇ ਤੇ ਜੋ ਦੇਖਣ ਨੂੰ ਮਿਲਿਆ 15 ਅਗਸਤ ਲੰਡਨ ਉਹ ਤਾਂ ਹੈਰਾਨ ਹੋ ਗਈ ਦੁਨੀਆ, ਜਿੱਥੇ ਪੁਲਿਸ ਵਾਲੇ ਕਿਉਂਕਿ ਅਸੀਂ ਪੁਲਿਸ ਵਾਲਿਆਂ ਨਾਲ ਅਰੇਂਜਮੈਂਟ ਬਣਾਏ ਹੁੰਦੇ ਆ, ਇੰਤਜ਼ਾਮ ਕੀਤਾ ਹੁੰਦਾ ਆ ਕਰਾਊਡ ਕੰਟਰੋਲ ਦਾ, ਤੇ ਪੁਲਿਸ ਵਾਲੇ ਆਪ ਹੀ ਹੱਥ ਖੜੇ ਕਰ ਗਏ ਕਿਉਂਕਿ ਤਕਰੀਬਨ 10,000 ਘੱਟੋ ਘੱਟ ਮੈਂ ਕਹੂੰਗਾ 10,000 ਬੰਦਾ ਉੱਥੇ ਪਹੁੰਚਿਆ ਕਸ਼ਮੀਰੀ ਸਿੱਖ ਤੇ ਕੁਛ ਹੋਰ ਵੀ ਜਿਹੜੇ ਹਿਊਮਨ ਰਾਈਟਸ ਦੇ ਹੈਗੇ ਆ ਸਪੋਰਟਰ ਜਾਂ ਡਿਫੈਂਡਰ ਉਹ ਵੀ ਉੱਥੇ ਪਹੁੰਚੇ ਤੇ ਬਹੁਤ ਜ਼ਿਆਦਾ ਜਜ਼ਬਾਤੀ ਖਾਲਿਸਤਾਨ ਪ੍ਰਤੀ ਜਾਂ ਕਸ਼ਮੀਰ ਦੀ ਆਜ਼ਾਦੀ ਪ੍ਰਤੀ ਬਹੁਤ ਜ਼ਿਆਦਾ ਜਜ਼ਬਾਤੀ ਉੱਥੇ ਮੁਜ਼ਾਹਰਾ ਕੀਤਾ ਜਿਹੜਾ ਕਿਉਂਕਿ ਮੋਦੀ ਸਰਕਾਰ ਨੇ ਨਵੀਂ ਪਾਲਿਸੀ ਅਪਣਾਈ ਆ ਪਿਛਲੇ 2 ਸਾਲਾਂ ਤੋਂ ਜੀ ਇੱਕ ਕਾਊਂਟਰ ਪ੍ਰੋਟੈਸਟ ਆਰਗੇਨਾਈਜ਼ ਕਰ ਰਿਹਾ ਇੰਡੀਅਨ ਹਾਈ ਕਮਿਸ਼ਨ ਤੇ ਕਾਊਂਟਰ ਪ੍ਰੋਟੈਸਟ ਵਾਲੇ ਵੀ ਉੱਥੇ ਪਹੁੰਚੇ ਪਰ ਜਦੋਂ ਉਹਨਾਂ ਨੇ ਇਹ ਲੋਕਾਂ ਦਾ ਹੀ ਹੜ ਦੇਖ ਲਿਆ ਤੇ ਇਹ ਛੇਤੀ ਛੇਤੀ ਇਹ ਖਿਸਕ ਗਏ ਤੇ ਹਾਈ ਕਮਿਸ਼ਨ ਦੇ ਅੰਦਰ ਜਾ ਕੇ ਵੜ ਗਏ ਮੋਸਟਲੀ ਇਹਨਾਂ ਦੇ ਡੈਮੋਨਸਟ੍ਰੇਟਰ ਜੀ ਤੇ ਉੱਥੇ 3-4 ਘੰਟੇ ਤਕਰੀਬਨ ਹਾਈ ਕਮਿਸ਼ਨ ਨਹੀਂ ਉੱਥੇ ਸੜਕ ਵੀ ਆਸੇ ਪਾਸੇ ਵੀ ਸੜਕਾਂ ਵੀ ਭਰੀਆਂ ਹੋਈਆਂ ਸੀ ਤੇ ਏਦਾਂ ਲੱਗਾ ਕਿ ਅਸੀਂ ਘੇਰਾ ਪਾਇਆ ਸੀਗਾ ਹਾਈ ਕਮਿਸ਼ਨ ਨੂੰ ਤੇ ਮਤਲਬ ਉੱਥੇ ਪੋਲੀਟੀਸ਼ੀਅਨ ਵੀ ਪਹੁੰਚੇ ਬ੍ਰਿਟਿਸ਼ ਪਾਰਲੀਮੈਂਟ ਦੇ ਮੈਂਬਰ ਵੀ ਪਹੁੰਚੇ ਪਾਰਲੀਮੈਂਟ ਹਾਊਸ ਆਫ ਲੋਰਡਸ ਦੇ ਵੀ ਮੈਂਬਰ ਸੀ ਹਾਊਸ ਆਫ ਕਾਮਨਸ ਦੇ ਵੀ ਮੈਂਬਰ ਉੱਥੇ ਆਏ ਦੁਨੀਆਂ ਦਾ ਮੀਡੀਆ ਉੱਥੇ ਪਹੁੰਚਿਆ ਤੇ ਇਹ ਬਹੁਤ ਜ਼ਿਆਦਾ ਮੈਂ ਪ੍ਰਭਾਵਸ਼ਾਲੀ ਸਮਝਦਾ ਇਵੈਂਟ ਜਿੱਥੇ ਲੋਕਾਂ ਦੁਨੀਆਂ ਭਰ ਲੋਕਾਂ ਨੇ ਸੋਚਿਆ ਹੋਣਾ ਕਿ ਐਕਚੁਲੀ ਜਿੱਥੇ ਕਸ਼ਮੀਰ ਵਿੱਚ ਚੁੱਪ ਆ ਚੁੱਪ ਤਾਂ ਆ ਕਿਉਂਕਿ 8 ਲੱਖ ਉੱਥੇ ਫੌਜ ਬੈਠੀ ਆ ਲੋਕਾਂ ਨੂੰ ਘਰਾਂ ਵਿੱਚ ਵਾੜਿਆ ਆ ਜੀ ਜਿੱਥੇ ਕਸ਼ਮੀਰ ਵਿੱਚ ਉਹਨਾਂ ਨੇ ਇਹ ਜ਼ਬਰਦਸਤੀ ਸਾਇਲੈਂਸ ਲਿਆਂਦਾ ਹੈ ਨਾ ਡੈਫਨਿੰਗ ਸਾਇਲੈਂਸ ਜੋ ਦੁਨੀਆਂ ਦੇਖਦੀ ਆ ਕਿ ਇੰਨਾ ਇਹ ਕਿੱਦਾਂ ਕਰ ਸਕਦੇ ਆ ਲੋਕਾਂ ਨੂੰ ਉੱਥੇ ਪਿੰਜਰਾ ਬਣਾਇਆ ਸਾਰਾ ਕਸ਼ਮੀਰ ਜੀ ਉੱਥੇ ਲੋਕ ਤਾੜੇ ਆਪਣੇ ਘਰਾਂ 'ਚ ਜਿੱਥੇ ਉਹ ਸਾਇਲੈਂਸ ਸੀ ਤੇ ਉਹ ਆਇਰੋਨਿਕਲੀ ਦੇਖਣ ਨੂੰ ਮਿਲਿਆ ਸੀਨ ਕਿ ਇੱਥੇ ਹਾਈ ਕਮਿਸ਼ਨ ਦੇ ਬਾਹਰ ਇੰਨਾ ਜ਼ਿਆਦਾ ਵੋਸਿਫਰਸ ਮਤਲਬ ਜ਼ਬਰਦਸਤ ਨਜ਼ਾਰਾ ਹੋਇਆ ਤੇ ਇੰਡੀਆ ਵਾਲਿਆਂ ਨੂੰ ਤਾਂ ਵੀ ਸਮਝ ਆ ਗਈ ਹੋਣੀ ਨਹੀਂ ਉੱਤੋਂ ਦੀ ਇਹ ਗੱਲ ਆ ਭਾਈ ਸਾਹਿਬ ਕਿ ਇਹ ਜ਼ਿਆਦਾ ਵੀ ਜ਼ਰੂਰੀ ਗੱਲ ਆ ਕਿ ਇੰਟਰਨੈਸ਼ਨਲ ਮੀਡੀਆ ਇੰਟਰਨੈਸ਼ਨਲ ਕਮਿਊਨਿਟੀ ਨੇ ਵੀ ਸਮਝ ਲਿਆ ਕਿ ਐਕਚੁਲੀ ਇਹ ਮੋਦੀ ਨੇ ਜੋ ਸਟੈਪ ਲਿਆ ਇਹ ਇਹ ਪੁੱਠਾ ਪੈਣਾ ਆ ਤੇ ਇਹ ਜਿਹੜੇ ਜਜ਼ਬਾਤ ਹੁੰਦੇ ਆ ਆਜ਼ਾਦੀ ਪ੍ਰਤੀ ਇਹਨੂੰ ਇਹ ਚੀਜ਼ਾਂ ਨੂੰ ਤੁਸੀਂ ਇੱਕਦਮ ਪਾਰਲੀਮੈਂਟਰੀ ਮਤਾ ਪਾਸ ਕਰਕੇ ਜਾਂ ਪ੍ਰੈਜੀਡੈਂਟ ਤੋਂ ਇੱਕ ਫਤਵਾ ਕਰਵਾ ਕੇ ਤੁਸੀਂ ਇਹ ਜਿਹੜੇ ਜਜ਼ਬਾਤ ਆ ਇੱਦਾਂ ਮਾਰ ਨਹੀਂ ਸਕਦੇ ਜੀ। ਸਰਾਏ ਸਾਹਿਬ ਜਿਵੇਂ ਮੈਂ ਜ਼ਿਕਰ ਵੀ ਕੀਤਾ ਤੁਸੀਂ ਵਰਲਡ ਸਿੱਖ ਪਾਰਲੀਮੈਂਟ ਦੇ ਹਵਾਲੇ ਨਾਲ ਜਿਹੜਾ UK ਚੈਪਟਰ ਹੈ
ਉਹਦੇ ਵੱਲੋਂ ਇੱਕ ਪ੍ਰੈਸ ਰਿਲੀਜ਼ ਵੀ ਪਿਛਲੇ ਦਿਨਾਂ ਦੇ ਵਿੱਚ ਕੱਢੀ ਗਈ ਹੈ ਇਸ ਸਾਰੇ ਇਸ਼ੂ ਦੇ ਉੱਤੇ। ਕੀ ਮੈਂ ਥੋੜ੍ਹਾ ਜਿਹਾ ਉਸ ਪ੍ਰੈਸ ਰਿਲੀਜ਼ ਵੱਲ ਵੀ ਅਤੇ ਜਿਹੜੇ ਇਸ਼ੂਜ਼ ਹੈਗੇ ਆ ਜਿਹਦੇ ਕਰਕੇ ਜਿਹੜਾ ਪ੍ਰੋਟੈਸਟ ਹੈ ਉਹ ਉਲੀਕਿਆ ਗਿਆ ਐਡੀ ਵੱਡੀ ਵੱਡੇ ਲੈਵਲ 'ਤੇ ਜਿਹੜੇ ਲੋਕ ਹੈਗੇ ਆ ਉਹਨਾਂ ਨੇ ਇਸ ਪ੍ਰੋਟੈਸਟ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਉਹ ਇਸ਼ੂਜ਼ ਬਾਰੇ ਮੈਂ ਥੋੜ੍ਹਾ ਜਿਹਾ ਜਾਣਨਾ ਚਾਹੂੰਗਾ। ਜਾਂ ਇਹ ਕਹਿ ਲਓ ਵੀ ਜਿਹੜਾ ਇਹ ਕਸ਼ਮੀਰ ਦਾ ਇਸ਼ੂ ਹੈ, ਜਿਵੇਂ ਮੋਦੀ ਸਰਕਾਰ ਵੱਲੋਂ ਜਿਹੜਾ ਇਹ ਸਟੈਪ ਚੁੱਕਿਆ ਗਿਆ, ਇਹਦੇ ਰੀਜਨਲ ਅਤੇ ਇੰਟਰਨੈਸ਼ਨਲ ਇੰਪੈਕਟ ਕੀ ਹੋਣਗੇ ਅਤੇ ਸਿੱਖ ਨਜ਼ਰੀਏ ਤੋਂ ਤੁਸੀਂ ਕਿਵੇਂ ਦੇਖਦੇ ਹੋ, ਅਤੇ ਵਿਸ਼ੇਸ਼ ਤੌਰ 'ਤੇ 15 ਅਗਸਤ ਦਾ ਕਾਲੇ ਦਿਵਸ ਵਜੋਂ ਮਨਾਉਣਾ ਸਿੱਖਾਂ ਦੇ ਲਈ ਕੀ ਅਹਿਮੀਅਤ ਰੱਖਦਾ? ਦੇਖੋ ਭਾਈ ਸਾਹਿਬ ਜੀ, 15 ਅਗਸਤ ਸਿੱਖਾਂ ਵਾਸਤੇ ਇੱਕ ਗੁਲਾਮੀ ਦਾ ਦਿਨ ਆ, ਇਹ ਕੋਈ ਆਜ਼ਾਦੀ ਦਾ ਦਿਨ ਹੈਗਾ, ਤੇ ਸੇਮ ਸਿਚੁਏਸ਼ਨ ਆ ਕਸ਼ਮੀਰੀਆਂ ਵੱਲੋਂ, ਉਹਨਾਂ ਦੀ ਵੀ ਸਿਚੁਏਸ਼ਨ, ਉਹਨਾਂ ਦਾ ਵੀ ਸਟੈਂਡ ਇਹੀ ਆ ਕਿ 15 ਅਗਸਤ ਇਹ ਗੁਲਾਮੀ ਦਾ ਦਿਨ ਆ, ਇਹ ਕੋਈ ਆਜ਼ਾਦੀ ਦਾ ਦਿਨ ਨਹੀਂ ਗਾ। ਜਿੱਥੇ ਤੱਕ ਹੈਗਾ ਅਸਰ ਇਹ ਮੋਦੀ ਦੇ ਜਿਹੜਾ ਸਟੈਪ ਲਿਆ ਇਹਨਾਂ ਨੇ ਆਰਟੀਕਲ 370 ਦਾ, ਜੋ ਵੀ ਇਹਨਾਂ ਨੇ ਕੀਤਾ ਯੂਨੀਅਨ ਟੈਰੀਟਰੀ ਬਣਾ ਤੇ, ਇਹਦੇ ਵਿੱਚ ਭਾਈ ਸਾਹਿਬ ਜਿਹੜੀ ਅਨੈਲਿਸਿਸ ਆ ਸਾਡੀ ਹੈ ਨਾ, ਉਹ ਇਹ ਆ ਕਿ ਇੱਥੇ ਮੋਦੀ ਦਾ ਨੈਰੇਟਿਵ ਜਾਂ ਇੰਡੀਆ ਦਾ, ਸਿਰਫ ਮੋਦੀ ਦਾ ਨਹੀਂ ਇੰਡੀਆ ਦਾ, ਪਿੱਛੇ ਮੈਂ ਇਹਦੇ ਵਿੱਚ ਲਿਆਉਂਗਾ ਕਾਂਗਰਸ ਪਾਰਟੀ ਨੂੰ ਵੀ ਲਿਆਉਂਗਾ, ਬੀਜੇਪੀ ਤੇ ਹੋਰ ਵੀ ਜਿਹੜੀ ਸੋ ਕੋਲਡ ਮੇਨ ਸਟ੍ਰੀਮ ਨੈਸ਼ਨਲ ਪਾਰਟੀਜ਼, ਜੀ ਉਹਨਾਂ ਦਾ ਜਿਹੜਾ ਸਟੈਂਡ ਰਿਹਾ ਆ ਕਈਆਂ ਸਾਲਾਂ ਤੋਂ ਕਿ ਇਹ ਕਸ਼ਮੀਰ ਦਾ ਜਿਹੜਾ ਮਸਲਾ ਆ ਇਹ ਇੱਕ ਹੈਗਾ ਇੰਡੀਆ ਦਾ ਨੰਬਰ 1, ਜਾਂ ਤਾਂ ਇਹ ਹੈਗਾ ਇੰਟਰਨਲ ਮੈਟਰ ਜੀ, ਤੇ ਜਾਂ ਤਾਂ ਇਹ ਹੈਗਾ ਬਾਇਲੈਟਰਲ ਬਿਟਵੀਨ ਇੰਡੀਆ ਐਂਡ ਪਾਕਿਸਤਾਨ, ਹੈ ਨਾ ਜੀ। ਸ਼ਿਮਲਾ ਅਗਰੀਮੈਂਟ ਦਾ ਜ਼ਿਕਰ ਕਰਦੇ ਆ, ਕਹਿੰਦੇ ਜੀ ਹੋਰ ਕੋਈ ਅੰਤਰਰਾਸ਼ਟਰੀ ਤੇ ਕੋਈ ਦਖਲ ਅੰਦਾਜ਼ੀ ਹੋ ਹੀ ਨਹੀਂ ਸਕਦੀ, ਉਹ ਨਜਾਇਜ਼ ਹੋਵੇਗੀ। ਸੋ ਸਭ ਤੋਂ ਵੱਡੀ ਗੱਲ ਇਹ ਵਾਪਰੀ ਆ ਪਿਛਲੇ ਹਫ਼ਤੇ ਕਿ ਤੇ ਦੁਨੀਆ ਨੇ ਵੀ ਇਹ ਸਮਝ ਲਈ ਆ, ਇਹ ਕੋਈ ਕੰਟਰੋਵਰਸ਼ਲ ਗੱਲ ਨਹੀਂ ਮੈਂ ਕਹਿ ਰਿਹਾ ਹੁਣ ਜੀ, ਇਹ ਆਮ ਦੁਨੀਆ ਨੇ ਸਮਝ ਲਈ ਆ ਕਿ ਇਹ ਨੌਨਸੈਂਸ ਆ, ਇਟ ਇਜ਼ ਨੋਟ ਅ ਇੰਟਰਨਲ ਮੈਟਰ ਫੋਰ ਦੀ ਇੰਡੀਅਨ, ਇਟ ਇਜ਼ ਨੋਟ ਈਵਨ ਅ ਬਾਇਲੈਟਰਲ ਮੈਟਰ ਬਿਟਵੀਨ ਇੰਡੀਆ ਐਂਡ ਪਾਕਿਸਤਾਨ, ਕਿਉਂਕਿ ਜੋ ਇਹਨਾਂ ਨੇ ਉੱਥੇ ਚੱਕਰ ਚਲਾ ਦਿੱਤਾ ਚਾਈਨਾ ਨਾਲ ਵੀ, ਇਹਨਾਂ ਨੇ ਜੋ, ਕਿਉਂਕਿ ਚਾਈਨਾ ਦਾ ਵੀ ਟੈਰੀਟੋਰੀਅਲ ਕਲੇਮ ਹੈਗਾ ਉੱਥੇ ਲਦਾਖ ਵਿੱਚ, ਹੈ ਨਾ ਜੀ, ਤੇ ਇਹਨਾਂ ਨੇ ਉਹਨੂੰ ਯੂਨੀਅਨ ਟੈਰੀਟਰੀ ਬਣਾ ਕੇ ਚਾਈਨਾ ਨੂੰ ਵੀ ਇਹਨਾਂ ਨੇ ਲੈ ਆਂਦਾ ਇਸ ਡਿਸਪਿਊਟ ਵਿੱਚ ਦੁਬਾਰਾ ਜੀ। ਪਾਕਿਸਤਾਨ ਤਾਂ ਹੈਗਾ ਹੀ ਹੈਗਾ, ਉੱਥੋਂ ਦੀ ਜਿਹੜਾ ਥ੍ਰੈਟ ਹੁਣ ਹੋ ਗਿਆ ਮਿਲਟਰੀ ਹੋਸਟੈਲਿਟੀਜ਼, ਮਿਲਟਰੀ ਕੌਨਫਲਿਕਟ, ਪਿਛਲੇ ਦਿਨੇ ਹੀ ਇੰਡੀਆ ਦਾ ਜਿਹੜਾ ਮਿਨਿਸਟਰ ਆ ਰਾਜਨਾਥ ਸਿੰਘ, ਉਹ ਵੀ ਹੁਣ ਕਹਿੰਦਾ ਸਾਡੀ ਜਿਹੜੀ ਨਿਊਕਲੀਅਰ ਪਾਲਿਸੀ ਆ ਉਹ ਵੀ ਤਬਦੀਲ ਹੋ ਸਕਦੀ ਆ ਜੀ, ਬਿਲਕੁਲ, ਮਤਲਬ ਨਿਊਕਲੀਅਰ ਵੈਪਨ ਦੀ ਵਰਤੋਂ ਇਹ ਕਰ ਸਕਦੇ ਆ, ਹਨਾ, ਉਹ ਜਿਹੜੀ ਪਾਲਿਸੀ ਇਹਨਾਂ ਦੀ ਰਹੀ ਆ ਉਹ ਚੇਂਜ ਕਰਕੇ, ਉਹ ਜਦੋਂ ਮਰਜ਼ੀ ਚੇਂਜ ਕਰਕੇ ਉਹ ਪਾਲਿਸੀ ਚੇਂਜ ਕਰ ਸਕਦੇ ਆ ਤੇ ਉਹ ਨਿਊਕਲੀਅਰ ਵੈਪਨ ਦੀ ਵਰਤੋਂ ਕਰ ਸਕਦੇ ਆ। ਇਹ ਜਿਹੜੇ ਇਸ਼ੂਜ਼ ਆ, ਜੇ ਤੁਸੀਂ ਨਿਊਕਲੀਅਰ ਵਾਰ ਦੀਆਂ ਗੱਲਾਂ ਤੱਕ ਪਹੁੰਚ ਗਏ ਆ ਤੇ ਇਹ ਸਾਰਾ ਇਲਾਕਾ, ਸਾਰਾ ਰੀਜਨ, ਉੱਤੋਂ ਦੀ ਮੈਂ ਕਹੂੰਗਾ ਸਾਰੀ ਇੰਟਰਨੈਸ਼ਨਲ ਦੁਨੀਆ ਹੀ ਇਹਦੇ ਬਾਰੇ ਗੰਭੀਰਤਾ ਨਾਲ ਸਾਨੂੰ ਹੁਣ ਸੋਚਣਾ ਚਾਹੀਦਾ ਕਿ ਇੱਥੇ ਆਪਾਂ ਮਤਲਬ ਕਿਸ ਤਰ੍ਹਾਂ ਇਹਨੂੰ ਡੀ ਐਸਕਲੇਟ ਕਰਨਾ ਤੇ ਇਹ ਕਿਸ ਤਰ੍ਹਾਂ ਇਹਦਾ ਐਕਚੁਅਲੀ ਵਿੱਚੋਂ ਹੱਲ ਲੱਭਣਾ। ਸੋ ਜਿੱਥੇ ਮੋਦੀ ਉਹਨਾਂ ਦਾ ਮਿਸ਼ਨ ਸ਼ਾਇਦ ਉਹ ਸਿੱਧਾ ਇਹਨੂੰ ਇੰਟਰਨੈਸ਼ਨਲ ਇੰਟਰਵੈਂਸ਼ਨ ਨੂੰ ਖਤਮ ਕਰਕੇ ਇਹਨੂੰ ਇੰਟਰਨਲ ਮੈਟਰ ਬਣਾ ਲਓ, ਇਹਨੂੰ ਯੂਨੀਅਨ ਟੈਰੀਟਰੀ ਬਣਾ ਲਓ, ਰਿਐਲਿਟੀ ਇਹ ਆ ਕਿ ਇਹਦਾ ਪੁੱਠਾ ਇਫੈਕਟ ਪਿਆ ਤੇ ਇਹਨੂੰ ਇੰਟਰਨੈਸ਼ਨਲਾਈਜ਼ ਉਹ ਆਪ ਕਰ ਬੈਠਾ। ਤੇ ਇਹਦੇ ਨਾਲ ਹੀ ਤੁਸੀਂ ਦੇਖਿਆ ਕਿ ਯੂਐਨ ਸਿਕਿਉਰਿਟੀ ਕੌਂਸਲ ਨੇ ਵੀ
ਸ਼ੁੱਕਰਵਾਰ ਵਾਲੇ ਦਿਨ ਇਹਨਾਂ ਨੇ ਪਹਿਲੀ ਵਾਰੀ ਸਿੰਸ 1971 ਜੀ ਇਹਨਾਂ ਨੇ ਪਹਿਲੀ ਵਾਰੀ ਕਸ਼ਮੀਰ ਦੇ ਮੁੱਦੇ ਤੇ ਇਹਨਾਂ ਨੇ ਡਿਬੇਟ ਕੀਤੀ ਯੂਐਨ ਸਿਕਿਉਰਿਟੀ ਕਾਉਂਸਲ ਵਿੱਚ। ਯੂਐਨ ਸਿਕਿਉਰਿਟੀ ਸੈਕਟਰੀ ਜਨਰਲ ਨੇ ਵੀ ਬਿਆਨ ਦਿੱਤੇ ਆ ਕਿ ਇਹ ਬੜਾ ਜ਼ਿਆਦਾ ਕੰਸਰਨ ਹੈ ਉਹਨਾਂ ਨੂੰ ਔਨ ਦਾ ਹਿਊਮੈਨੀਟੇਰੀਅਨ ਸਿਚੁਏਸ਼ਨ। ਐਮਨੈਸਟੀ ਇੰਟਰਨੈਸ਼ਨਲ ਨੇ ਵੀ ਬਿਆਨ ਦਿੱਤੇ ਆ ਜੀ, ਤੇ ਜਿਹੜੀ ਹੈਗੀ ਆ ਯੂਐਨ ਦੇ ਹਿਊਮਨ ਰਾਈਟਸ ਕਮਿਸ਼ਨਰ, ਉਹ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਐਸੇ ਸਾਲ ਹੀ ਇੱਕ ਰਿਪੋਰਟ ਜਾਰੀ ਕੀਤੀ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਇੰਟਰਨੈਸ਼ਨਲ ਲੈਵਲ ਤੇ ਇਨਕੁਆਇਰੀ ਕੀਤੀ ਜਾਣੀ ਚਾਹੀਦੀ ਹੈ ਕਸ਼ਮੀਰ ਵਿੱਚ। ਸੋ ਜਿਹੜੀ ਜਿਹੜਾ ਮੈਂ ਸਮਝਦਾ ਕਿ ਇਹਦੇ ਵਿੱਚੋਂ ਜੋ ਇਹਦਾ ਮਕਸਦ ਸੀਗਾ ਮੋਦੀ ਦਾ, ਉਹ ਕੰਪਲੀਟਲੀ ਫੇਲ ਹੋ ਚੁੱਕਾ। ਉਹਨੇ ਆਪ ਹੀ ਇਹਨੂੰ ਇੰਟਰਨੈਸ਼ਨਲਾਈਜ਼ ਕਰ ਲਿਆ ਜੀ। ਅਤੇ ਸਰਾਏ ਸਾਹਿਬ, ਜਿਹੜਾ ਇਹ ਪਾਰਟ ਹੈਗਾ ਇਹਦੇ ਵਿੱਚ ਇੱਕ ਵੱਡਾ ਫੈਕਟਰ ਇਹ ਦੇਖਣ ਨੂੰ ਮਿਲਿਆ, ਖਾਸ ਤੌਰ 'ਤੇ ਕਸ਼ਮੀਰ ਇਸ਼ੂ ਜਿਵੇਂ ਹਾਈਲਾਈਟ ਹੋਇਆ ਅਤੇ 15 ਅਗਸਤ ਨੂੰ ਕਾਲੇ ਦਿਵਸ ਵਜੋਂ ਮਨਾਇਆ ਗਿਆ ਦੁਨੀਆ ਭਰ ਦੇ ਵਿੱਚ, ਸਿੱਖ ਕੌਮ ਅਤੇ ਮੁਸਲਮਾਨ ਕੌਮ ਜਿਹੜੀ ਆ, ਕਸ਼ਮੀਰੀ ਜਿਹੜੇ ਆ ਅਤੇ ਸਿੱਖ ਜਿਹੜੇ ਆ, ਉਹ ਇੱਕ ਪਲੈਟਫਾਰਮ 'ਤੇ ਇਕੱਠੇ ਨਜ਼ਰ ਆਏ ਆ। ਉਹ ਇੱਥੇ ਨਿਊਯਾਰਕ ਦੀ ਧਰਤੀ ਹੋਵੇ, ਕੈਨੇਡਾ ਦੇ ਵਿੱਚ ਓਟਵਾ ਦੀ ਧਰਤੀ ਹੋਵੇ, ਜਾਂ ਅਸੀਂ ਦੇਖਦੇ ਹਾਂ ਯੂਰਪ ਦੇ ਵਿੱਚ ਜਿਹੜੇ ਵੱਖ ਵੱਖ ਦੇਸ਼ ਹੈਗੇ ਆ, ਉਹ ਹੁਣ ਲੰਡਨ ਦੀ ਅਸੀਂ ਗੱਲ ਕਰ ਰਹੇ ਹਾਂ ਖਾਸ ਤੌਰ 'ਤੇ, ਵਿਸ਼ੇਸ਼ ਤੌਰ 'ਤੇ। ਸੋ ਦੁਨੀਆ ਭਰ ਦੇ ਵਿੱਚ ਇਹ ਜਿਹੜਾ ਟ੍ਰੈਂਡ ਹੈ ਉਹ ਦੇਖਣ ਨੂੰ ਮਿਲਿਆ। ਸੋ ਕਸ਼ਮੀਰੀਆਂ ਦੀ ਅਤੇ ਸਿੱਖਾਂ ਦੀ ਜਿਹੜੀ ਸਾਂਝ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਅਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ, ਜਦੋਂ ਅਸੀਂ ਫਰੀਡਮ ਦੀ, ਆਜ਼ਾਦੀ ਦੀ ਗੱਲ ਕਰਦੇ ਹਾਂ, ਇਹ ਕੀ ਇੰਪੈਕਟ ਲਿਆ ਸਕਦੀ ਹੈ? ਦੇਖੋ ਭਾਜੀ, ਇਹ ਕੁਦਰਤੀ ਹੋਣੀ ਸੀ ਗੱਲ, ਹਾਂਜੀ। ਜਦੋਂ ਇੰਡੀਆ ਬਣਿਆ, ਜਦੋਂ ਇਹਨਾਂ ਨੇ ਕੌਂਸਟੀਟਿਊਸ਼ਨ ਬਣਾਇਆ, ਜੋ ਇਹਨਾਂ ਨੇ ਉਸ ਵੇਲੇ ਜਿਹੜੀ ਇਹਨਾਂ ਦੀ ਨੈਰੇਟਿਵ ਸੀ ਇੰਡੀਆ ਦੇ ਫਾਊਂਡਿੰਗ ਫਾਦਰ ਦੀ, ਉਹ ਸੀਗੀ ਸੈਕੂਲਰਿਜ਼ਮ, ਉਹ ਸੀਗੀ ਰੀਜਨਲ ਫੈਡਰਲਿਜ਼ਮ, ਹਾਂਜੀ। ਤੇ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਦੁਨੀਆਂ ਨੂੰ ਦਿਖਾਈਆਂ ਕਿ ਦੇਖੋ ਵੀ ਆਰ ਸੈਕੂਲਰ, ਵੀ ਆਰ ਫੈਡਰਲ, ਤੇ ਇਹ ਸਾਰੀਆਂ ਗੱਲਾਂ ਵਿੱਚੋਂ ਝੂਠੀਆਂ ਨਿਕਲੀਆਂ। ਸਾਨੂੰ ਪਤਾ ਹੈ, ਕਿਉਂਕਿ ਸਾਡੇ ਸਿੱਖਾਂ ਕੌਮ ਨੂੰ ਪਤਾ, ਐਜ਼ ਅ ਨੇਸ਼ਨ ਸਾਨੂੰ ਸਾਡਾ ਤਜਰਬਾ ਆ ਕਿ ਇੰਡੀਆ ਨੇ ਧੋਖਾ ਕੀਤਾ ਸਾਡੇ ਨਾਲ, ਤੇ ਇਹ ਧੋਖਾ ਇਹਨਾਂ ਨੇ ਕਸ਼ਮੀਰੀਆਂ ਨਾਲ ਵੀ ਹੁਣ ਕਰ ਲਿਆ। ਪਰ ਇਹ ਜਿਹੜਾ ਟ੍ਰੈਂਡ ਆ ਨਾ ਭਾਈ ਸਾਹਿਬ, ਕਿ ਇਹ ਜਿਹੜੀ ਫੈਡਰਲਿਜ਼ਮ ਆ ਇਹ ਝੂਠੀ ਸੀ, ਇਹ ਜਿਹੜੀ ਸੈਕੂਲਰਿਜ਼ਮ ਆ ਇਹ ਵੀ ਝੂਠੀ ਸੀ, ਹਿੰਦੁੱਤਵ ਤੇ ਸੈਂਟਰਲਾਈਜੇਸ਼ਨ ਦਾ ਜਿਹੜਾ ਟ੍ਰੈਂਡ ਆ ਇਹ ਫਰੋਮ ਡੈਕੇਡਸ ਦਿਸ ਹੈਜ਼ ਬੀਨ ਕਮਿੰਗ ਥਰੂ, ਹਨਾ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਬੀਜੇਪੀ ਹੋਵੇ ਜੀ। ਹਾਂ, ਜਿਹੜੇ ਬੀਜੇਪੀ ਰਾਈਟ ਵਿੰਗ ਫੈਸ਼ਿਸਟ ਇਹਨਾਂ ਦੀ ਸਰਕਾਰ ਬਣ ਚੁੱਕੀ, ਹੁਣ ਇਹਨਾਂ ਦਾ ਹਾਈ ਟੈਂਪੋ ਜਾਰੀ ਹੋ ਗਿਆ, ਇਹ ਫਟਾਫਟ ਹੁਣ ਹਿੰਦੁੱਤਵ ਤੇ ਹਿੰਦੂ ਨੈਸ਼ਨਲਿਜ਼ਮ ਨੂੰ ਲਿਆ ਰਹੇ ਆ। ਪਰ ਇਹ ਤਾਂ ਕੁਦਰਤੀ ਸੀ, ਹਨਾ, ਕਿ ਜਿਹੜੇ ਮਾਈਨੋਰਿਟੀਜ਼ ਆ ਉਹ ਇਕੱਠੇ ਹੋਣਗੇ, ਇਹ ਤਾਂ ਇਹ ਗੱਲ ਵੀ ਹੋ ਗਈ ਆ। ਤੇ ਦੂਜੀ ਗੱਲ ਇਹ ਆ ਕਿ ਸਭ ਜਿਹੜੇ ਨਹੀਂ ਵੀ ਹੈ ਨਾ ਮਾਈਨੋਰਿਟੀ ਜੀ, ਜਿਹੜੇ ਇੰਟਰਨੈਸ਼ਨਲ ਅਬਜ਼ਰਵਰਸ ਆ, ਤੁਸੀਂ ਇੰਟਰਨੈਸ਼ਨਲ ਮੀਡੀਆ ਕਹਿ ਲਓ, ਬੀਬੀਸੀ ਕਹਿ ਲਓ, ਜਾਂ ਹੋਰ ਵੀ ਤੁਸੀਂ ਦੇਖ ਲਓ, ਬਿਗ ਨਿਊਟਰਲ ਅਬਜ਼ਰਵਰਸ ਜਾਂ ਅਕਾਡੈਮਿਕਸ ਕਹਿ ਲਓ, ਤੇ ਉਹ ਸਾਰੀ ਦੁਨੀਆ ਪਛਾਣਨ ਲੱਗ ਪਈ ਆ ਕਿ ਦਿਸ ਇਜ਼ ਇਹ ਬਿਲਕੁਲ ਹੀ ਇਹ ਮਾਈਨੋਰਿਟੀਜ਼ ਨੂੰ ਕੁਚਲ ਰਹੇ ਆ ਉੱਥੇ, ਚਾਹੇ ਉਹ ਨੈਸ਼ਨਲ ਮਾਈਨੋਰਿਟੀ ਹੋਣ, ਚਾਹੇ ਉਹ ਰਿਲੀਜੀਅਸ ਮਾਈਨੋਰਿਟੀਜ਼ ਹੋਣ। ਇਹ ਜਿਹੜਾ ਨੈਰੇਟਿਵ ਆ ਇਹ ਬਹੁਤ ਜ਼ਿਆਦਾ ਹੁਣ ਬਣ ਚੁੱਕਾ ਅਕਰੋਸ ਦੀ ਇੰਟਰਨੈਸ਼ਨਲ ਮੀਡੀਆ ਕਿ ਇੰਡੀਆ ਇਜ਼ ਇਨ ਫੇਸ, ਤੇ ਉੱਥੇ ਮਾਈਨੋਰਿਟੀਜ਼ ਦੇ ਜਿਹੜੇ ਰਾਈਟਸ ਆ ਉਹ ਬਿਲਕੁਲ
ਖਤਮ ਕੀਤੇ ਜਾ ਰਹੇ ਆ, ਤਾਂ ਨਾਲ ਦੀ ਨਾਲ ਹੀ ਇਹ ਜਿਹੜੀ ਹਿੰਦੂ ਨੈਸ਼ਨਲਿਜ਼ਮ ਲਿਆ ਰਿਹਾ ਆ ਮੋਦੀ, ਇਹਦੇ ਨਾਲ ਹੁਣ ਨੇਬਰਿੰਗ ਸਟੇਟਸ ਦੇ ਨਾਲ ਵੀ ਹੁਣ ਜਿਹੜੇ ਟਕਰਾਅ ਆ ਇਹ ਜ਼ਿਆਦਾ ਹੋਣਗੇ, ਵਧਣਗੇ। ਜੀ ਸਰਾਏ ਸਾਹਿਬ, ਇੱਕ ਜਿੱਥੇ ਅਸੀਂ ਇਹ ਗੱਲ ਕਰਦੇ ਹਾਂ ਵੀ ਹਿੰਦੂ ਜਿਹੜੀ ਹਿੰਦੁੱਤਵਾ ਨੈਸ਼ਨਲਿਜ਼ਮ ਦੀ ਨੀਤੀ ਹੈ ਉਹ ਇਸ ਵਕਤ ਬੜੇ ਵੱਡੇ ਲੈਵਲ 'ਤੇ ਦੇਖਣ ਨੂੰ ਮਿਲ ਰਹੀ ਹੈ, ਅਤੇ ਉਹਦਾ ਜਿਹੜਾ ਸ਼ਿਕੰਜਾ ਹੈ ਉਹ ਪੂਰੇ ਭਾਰਤ ਦੇ ਵਿੱਚ ਹਰ ਇੱਕ ਜਿਹੜੀ ਐਡਮਿਨਿਸਟ੍ਰੇਸ਼ਨ ਦਾ ਪਾਰਟ ਹੈ ਉਹਦੇ 'ਤੇ ਦੇਖਣ ਨੂੰ ਮਿਲ ਰਿਹਾ ਹੈ। ਸੋ ਜਿੱਥੇ ਇਹ ਟ੍ਰੈਂਡ ਹੈ ਉੱਥੇ ਹੀ ਮਾਈਨੋਰਿਟੀਜ਼ ਦਾ ਇਕੱਠੇ ਹੋਣਾ, ਸਿੱਖਾਂ ਅਤੇ ਮੁਸਲਮਾਨਾਂ ਦੀ ਜਿਹੜੀ ਸਾਂਝ ਹੈ ਉਹ ਸਾਡੇ ਸਾਹਮਣੇ ਆਉਂਦੀ, ਇਹਨਾਂ ਦਾ ਆਪਸ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਵੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਟਕਰਾਅ ਦੀ ਲਾਈਨ ਹੈ ਉਹ ਦੇਖਣ ਨੂੰ ਮਿਲ ਸਕਦੀ ਹੈ, ਜਾਂ ਇਹ ਕਹਿ ਲਿਆ ਜਾਵੇ ਵੀ ਸਿੱਖਾਂ ਅਤੇ ਮੁਸਲਮਾਨਾਂ ਦੇ ਇਕੱਠੇ ਹੋਣ ਦਾ ਕੀ ਭਾਰਤ ਨੂੰ ਕੰਸਰਨ ਇਸ ਫੈਕਟਰ ਤੋਂ ਹੋਣਾ ਚਾਹੀਦਾ? ਬਿਲਕੁਲ ਕੰਸਰਨ ਆ ਭਾਈ ਸਾਹਿਬ। ਹੁਣ ਤੁਸੀਂ ਦੇਖੋ ਕਿ ਜਦੋਂ ਵੀ ਆਪਣੇ ਸਿੱਖ ਤੇ ਕਸ਼ਮੀਰੀ ਇੱਥੇ ਲੰਡਨ, ਮੈਂ ਲੰਡਨ ਦੀ ਗੱਲ ਕਰਾਂਗਾ, ਜਦੋਂ ਵੀ ਸਾਡੇ ਇੱਥੇ ਸਾਂਝੇ ਮਜ਼ਾਰੇ ਹੁੰਦੇ ਆ ਉਦੋਂ ਹੀ ਇੰਡੀਅਨ ਸਰਕਾਰ ਨੂੰ ਵੱਟ ਚੜ੍ਹਦਾ ਹਨ ਜੀ। ਤੇ ਜੇ ਸਿੱਖ ਕਿਤੇ ਮਜ਼ਾਰਾ ਕਰ ਲੈਣ, ਗੈਦਰਿੰਗ ਕਰ ਲੈਣ, ਜੇ ਕਸ਼ਮੀਰੀ ਕਿਤੇ ਅਲੱਗ ਕਰ ਲੈਣ, ਇਹ ਬਿਲਕੁਲ ਇਹਨਾਂ ਨੂੰ ਕੰਸਰਨ ਨਹੀਂ ਹੁੰਦਾ। ਇਹਨਾਂ ਨੂੰ ਉਦੋਂ ਤਾਪ ਚੜ੍ਹਨਾ ਆ ਜਦੋਂ ਇਕੱਠੇ ਹੁੰਦੇ ਮਨੋਰਟੀ, ਹਾਂਜੀ। ਤੇ ਇਹਦੇ ਨਾਲ ਇੱਕ ਪਾਸੇ ਭਾਈ ਸਾਹਿਬ ਆਪਾਂ ਥੋੜੀ ਜਿਹੀ ਅਨਾਲਿਸਿਸ ਨੂੰ ਵਧਾਈਏ, ਹਨਾ ਜੀ। ਜੇ ਆਪਾਂ ਸਾਊਥ ਏਸ਼ੀਆ ਦਾ ਹੱਲ ਲੱਭਣਾ ਨਾ, ਮੈਂ ਇੰਟਰਨੈਸ਼ਨਲ ਜਦੋਂ ਅਸੀਂ ਇੰਟਰੈਕਸ਼ਨ ਕਰਦੇ ਹਾਂ ਬ੍ਰਿਟਿਸ਼ ਸਰਕਾਰ ਨਾਲ, ਜਦੋਂ ਇੰਟਰਨੈਸ਼ਨਲ ਜਦੋਂ UN ਨਾਲ ਵੀ ਇੰਟਰੈਕਸ਼ਨ ਕਰਦੇ ਹਾਂ, ਅਸੀਂ ਵੀ ਉਹਨਾਂ ਨੂੰ ਮਤਲਬ ਇਹ ਆਪਸ਼ਨ ਦੇ ਰਹੇ ਹਾਂ ਕਿ ਤੁਸੀਂ ਇਹਦਾ ਹੱਲ ਕਿਸ ਤਰ੍ਹਾਂ ਲੱਭਣਾ। ਹੱਲ ਤਾਂ ਹੈਗਾ ਸੈਲਫ ਡਿਟਰਮੀਨੇਸ਼ਨ ਲਾਗੂ ਕਰਨਾ, ਹੈ ਨਾ, ਇੰਟਰਨੈਸ਼ਨਲ ਲਾਅ ਦੇ ਅਧੀਨ ਸ਼ਾਂਤਮਈ ਢੰਗ ਨਾਲ ਸਵੈ ਨਿਰਣੈ ਦਾ ਹੱਕ ਕੀਤਾ ਜਾਵੇ ਲਾਗੂ ਬੋਥ ਇਨ ਕਸ਼ਮੀਰ ਐਂਡ ਪੰਜਾਬ। ਪਰ ਇਹਦੇ ਵਿੱਚ ਸਿਰਫ ਸੈਲਫ ਡਿਟਰਮੀਨੇਸ਼ਨ ਦਾ ਸਵਾਲ ਨਿਕਲਦਾ, ਇਹਦੇ ਵਿੱਚ ਗਲੋਬਲ ਸਿਕਿਉਰਿਟੀ, ਜੇ ਆਪਾਂ ਇਫ ਵੀ ਆਰ ਸੀਰੀਅਸ, ਮੈਂ ਕਹੂੰਗਾ ਭਾਈ ਸਾਹਿਬ, ਇਫ ਵੀ ਆਰ ਸੀਰੀਅਸ ਕਿ ਸਾਊਥ ਏਸ਼ੀਆ ਜਿੱਥੇ 3 ਨਿਊਕਲੀਅਰ ਪਾਵਰ ਉੱਥੇ ਆਈਬੋਲ ਟੂ ਆਈਬੋਲ ਬੈਠੇ ਆ ਨਾ, ਦੇਖ ਰਹੇ ਆ, ਅੱਖਾਂ ਕੱਢ ਰਹੇ ਆ ਇੱਕ ਦੂਜੇ ਵੱਲ, ਤੇ ਜੇ ਆਪਾਂ ਉੱਥੇ ਜੈਨੂਇਨ ਇੰਡਿਊਰਿੰਗ ਪੀਸ ਲਾਉਣ ਨੂੰ ਆਪਾਂ ਸੀਰੀਅਸ ਆ, ਜੇ ਉੱਥੇ ਬਫਰ ਸਟੇਟ ਬਣਨੇ ਲਾ, ਪੰਜਾਬ ਬਣੇ, ਕਸ਼ਮੀਰ ਬਣੇ, ਬਫਰ ਸਟੇਟ, ਇਹਨਾਂ ਨੂੰ ਫਿਜ਼ੀਕਲੀ ਸੈਪਰੇਟ ਕਰੀਏ, ਇਹ 3 ਤੱਕ ਤਾਂ ਹੁਣ ਸੈਂਸਿਟਿਵ ਬਾਰਡਰ ਰੀਜਨ, ਤੇ ਤਾਂ ਹੀ ਉਹ ਜਿਹੜਾ ਟਕਰਾਅ ਆ, ਜੋ ਨਿਊਕਲੀਅਰ ਟਕਰਾਅ ਹੋ ਸਕਦਾ ਉਹਨੂੰ ਆਪਾਂ ਮਿਟਾ ਸਕਦੇ ਉਹ ਚਾਂਸ, ਹਾਂਜੀ। ਸੋ ਇਹ ਸਿਰਫ ਮਤਲਬ ਜਿਹੜਾ ਇਹ ਜੀਓ ਪੋਲੀਟੀਕਲ ਸੋਲੂਸ਼ਨ ਆ ਉਸ ਰੀਜਨ ਵਾਸਤੇ, ਉਹ ਸਿੱਖਾਂ ਦਾ ਤੇ ਕਸ਼ਮੀਰੀਆਂ ਦਾ ਬਹੁਤ ਜ਼ਿਆਦਾ ਸਟਰੋਂਗ ਸਾਡਾ ਹੈਂਡ ਆ, ਸੈਲਫ ਡਿਟਰਮੀਨੇਸ਼ਨ ਸਾਡਾ ਹੱਕ ਆ, ਉਹ ਲਾਗੂ ਕਰਨਾ ਹੀ ਪੈਣਾ ਅੰਤ ਵਿੱਚ। ਤੇ ਨਾਲ ਦੇ ਨਾਲ ਸਾਡਾ ਜਿਹੜਾ ਇਲਾਕਾ ਆ, ਪੰਜਾਬ ਦਾ ਇਲਾਕਾ ਜਾਂ ਕਸ਼ਮੀਰ ਦਾ ਇਲਾਕਾ, ਜਦੋਂ ਇਹ ਬਫਰ ਸਟੇਟ ਉੱਥੇ ਹੋਂਦ ਵਿੱਚ ਆ ਗਏ, ਦੈਨ ਵੀ ਕੈਨ ਡਿਲੀਵਰ ਸਿਕਿਉਰਿਟੀ ਟੂ ਦਾ ਰੀਜਨ, ਹਨਾ। ਤੇ ਆਪਾਂ ਪਬਲਿਕਲੀ, ਆਪਾਂ ਪ੍ਰਾਈਵੇਟਲੀ, ਆਪਾਂ ਜਿੱਦੋਂ ਵੀ ਗੌਰਮੈਂਟਾਂ ਨਾਲ ਗੱਲ ਕਰਾਂਗੇ, ਆਪਾਂ ਮੀਡੀਆ ਨਾਲ ਗੱਲ ਕਰਾਂਗੇ, ਆਪਾਂ ਉਹਨਾਂ ਨੂੰ ਨਾਲ ਦੇ ਨਾਲ ਇਹ ਨਹੀਂ ਕਹਿਣਾ ਕਿ ਜੀ ਸਿਰਫ ਇਹ ਸਾਡੇ ਲਈ ਨਿਆਂ ਦੀ ਗੱਲ ਆ, ਸਵੈ ਨਿਰਣੈ ਦੀ ਗੱਲ ਆ, ਆਪਾਂ ਰੀਜਨਲ ਸਿਕਿਉਰਿਟੀ ਦੀ ਵੀ ਗੱਲ ਕਰਨੀ ਆ। ਵੀ ਨੀਡ ਟੂ ਗਿਵ ਸੋਲੂਸ਼ਨ ਟੂ ਦੀ ਇੰਟਰਨੈਸ਼ਨਲ ਕਮਿਊਨਿਟੀ, ਕਿਉਂਕਿ ਇਸ ਵੇਲੇ ਇੰਟਰਨੈਸ਼ਨਲ ਕਮਿਊਨਿਟੀ ਇਜ਼ ਵਿਦਆਊਟ, ਮੈਂ ਕਹੂੰਗਾ ਵਿਦਆਊਟ ਐਨੀ ਕਲੀਅਰ ਆਈਡੀਆ ਕਿ ਉਸ ਰੀਜਨ ਦਾ ਹੱਲ ਕਿੱਦਾਂ ਕਰਨਾ। ਜੀ ਬਿਲਕੁਲ। ਅਤੇ ਸਰਾਏ ਸਾਹਿਬ, ਇੱਕ ਜਾਂਦੇ ਜਾਂਦੇ ਮੈਂ ਇਹ ਗੱਲ ਵੱਲ ਵੀ ਫੋਕਸ ਕਰਨਾ ਚਾਹੂੰਗਾ, ਜਿਵੇਂ ਅਸੀਂ ਦੇਖ ਰਹੇ ਹਾਂ ਇਸ ਸਾਰੇ ਪਾਰਟ ਨੂੰ,
ਮੋਦੀ ਸਰਕਾਰ ਦਾ ਜਿਹੜਾ ਸਟੈਂਸ ਇਸ ਵਕਤ ਨਜ਼ਰ ਆ ਰਿਹਾ ਹੈ, ਉਹ ਜਿਸ ਹਿਸਾਬ ਦੇ ਨਾਲ ਅੱਗੇ ਵੱਧ ਰਹੇ ਆ, ਕੀ ਸਮਝਦੇ ਹੋ ਜਾਂ ਕੀ ਲੱਗਦਾ ਤੁਹਾਨੂੰ ਜਿਸ ਲੈਵਲ ਤੱਕ ਉਹ ਜਾ ਚੁੱਕੇ ਆ ਜਾਂ ਜਾ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਘੱਟ ਗਿਣਤੀਆਂ ਦੇ ਲਈ ਖਾਸ ਤੌਰ 'ਤੇ ਭਾਰਤ ਦੇ ਨਕਸ਼ੇ ਦੇ ਵਿੱਚ ਕਿੱਦਾਂ ਦੀ ਸਿਚੁਏਸ਼ਨ ਨਜ਼ਰ ਆਉਂਦੀ ਹੈ ਅਤੇ ਉਹਨੂੰ ਟੈਕਲ ਕਰਨ ਦੇ ਲਈ ਕੀ ਕਰਨਾ ਸਾਡੇ ਲਈ ਜ਼ਰੂਰੀ ਹੈ ਅਤੇ ਉਹਦੇ ਵਿੱਚ ਖਾਸ ਤੌਰ 'ਤੇ ਡਾਇਸਪੋਰਾ ਦਾ ਜਿਹੜਾ ਰੋਲ ਹੈ ਉਹਨੂੰ ਕਿਵੇਂ ਦੇਖਦੇ ਹੋ? ਦੇਖੋ ਭਾਈ ਸਾਹਿਬ, ਜੋ ਇਹ ਇਸ ਵੇਲੇ ਲਿਟਰਲੀ ਐਟ ਦਿਸ ਟਾਈਮ ਜੋ ਇਹ ਇਸ ਵੇਲੇ ਕਰ ਰਹੇ ਆ ਕਸ਼ਮੀਰ ਵਿੱਚ, ਉਹ ਜੋ ਜੈਨੋਸਾਈਡ ਸਿੱਖਾਂ ਨਾਲ ਕੀਤਾ ਪੰਜਾਬ ਵਿੱਚ ਇਨ ਦਾ 1990s ਐਂਡ ਅਰਲੀ 1990s, ਉਹ ਜਿਹੜਾ ਜੈਨੋਸਾਈਡ ਆ ਇਹ ਹੁਣ ਕਰਨ ਜਾ ਰਹੇ ਆ ਕਸ਼ਮੀਰ ਵਿੱਚ। ਹਾਂਜੀ, ਸੋ ਸਭ ਤੋਂ ਵੱਡੀ ਗੱਲ ਆ, ਆਪਾਂ ਅਲਰਟ ਕਰੀਏ ਦੁਨੀਆਂ ਨੂੰ, ਆਪਾਂ UN ਨੂੰ, ਆਪਾਂ ਇੱਥੇ ਦੀ ਸਰਕਾਰ ਨੂੰ, UK, ਅਮੈਰੀਕਾ, ਕੈਨੇਡਾ, ਬਾਹਰਲੀਆਂ ਸਰਕਾਰਾਂ ਨੂੰ ਅਲਰਟ ਕਰੀਏ, ਆਪਾਂ ਇਹਨਾਂ ਨੂੰ ਅਰਜੈਂਟ ਅਪੀਲ ਕਰੀਏ ਕਿ ਉੱਥੇ ਰੋਕੋ ਜਿਹੜਾ ਉਹ ਜੈਨੋਸਾਈਡ ਕਰਨ ਜਾ ਰਿਹਾ, ਕਿਉਂਕਿ ਉੱਥੇ ਲੋਕਾਂ ਨੇ ਡੈਫੀਨੇਟਲੀ ਹੁਣ ਉੱਠਣਾ ਆ, ਉਹਨਾਂ ਦੇ ਸਾਰੇ ਹੱਕ ਖੋਏ ਗਏ ਆ, ਉਹਨਾਂ ਨੇ ਉੱਠਣਾ ਆ ਤੇ ਇਹਨਾਂ ਨੇ ਅੱਤਿਆਚਾਰ ਕਰਨਾ। ਇਹਨਾਂ ਮਤਲਬ ਮੇਰੇ ਖਿਆਲ ਵਿੱਚ ਇਹ ਕਲੀਅਰ ਆ ਕਿ ਜੈਨੋਸਾਈਡ ਕਰਨ ਜਾ ਰਹੇ ਆ। ਹਾਂਜੀ, ਸੋ ਇਹ ਜਿਹੜਾ ਇੰਟਰਨੈਸ਼ਨਲਾਈਜ਼ ਸਾਨੂੰ ਵੀ ਕਰਨਾ ਪੈਣਾ, ਮੋਦੀ ਨੇ ਆਪ ਹੀ ਭੁਲੇਖੇ ਨਾਲ ਕਰ ਲਿਆ, ਪਰ ਸਾਨੂੰ ਵੀ ਲੋੜ ਆ, ਡਾਇਸਪੋਰਾ ਨੂੰ ਵੀ ਲੋੜ ਆ। ਅਸੀਂ ਹੁਣ ਆਪਣੇ ਲੋਕਲ ਲੈਵਲ ਤੇ, ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਡਾਇਸਪੋਰਾ ਦਾ ਫਰਜ਼ ਆ, ਕਸ਼ਮੀਰੀ ਭਾਈ ਸਿੱਖ ਜਥੇਬੰਦੀਆਂ ਦਾ ਵੀ ਕੰਮ ਆ ਜੀ, ਹੋਰ ਹਿਊਮਨ ਰਾਈਟਸ ਡਿਫੈਂਡਰਸ ਆ, ਕਿ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਉਠਾਓ ਤਾਂ ਕਿ ਉੱਥੇ ਇੰਟਰਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੋ ਰਾਹੀਂ ਉੱਥੇ ਹੱਲ ਜਾਂ ਉਹਦਾ ਕੋਈ ਕੋਈ ਫੈਸਲਾ ਕਰੀਏ। ਇਹ ਇੰਡੀਅਨ ਲੋ ਦਾ ਮਸਲਾ ਨੇਗਾ, ਇਹ ਇੰਟਰਨਲ ਮੈਟਰ ਨੇਗਾ, ਉਹ ਮੋਦੀ ਨੇ ਜਾਰ ਕਰ ਦਿੱਤਾ। ਇਹ ਤਾਂ ਜਿਹੜਾ ਤੁਸੀਂ ਇੰਟਰਨੈਸ਼ਨਲ ਲਾਅ ਦੀ ਗੱਲ ਕਰਦੇ ਹੋ ਜਾਂ ਫਿਰ ਉਹ ਤਾਂ ਗੱਲ ਯੂਨਾਈਟਿਡ ਨੇਸ਼ਨਸ ਦੇ ਜਿਹੜੇ ਰੈਜ਼ੋਲਿਊਸ਼ਨਸ ਨੇ ਉਹਨਾਂ 'ਤੇ ਹੀ ਆ ਕੇ ਮੁੱਕਦੀ ਹੈ ਕਿ ਕਸ਼ਮੀਰੀਆਂ ਤੋਂ ਪੁੱਛਿਆ ਜਾਵੇ ਉਹ ਕੀ ਚਾਹੁੰਦੇ ਆ, ਉੱਥੇ ਪਲੈਬਿਸਾਈਟ ਕਰਵਾਇਆ ਜਾਵੇ, ਰੈਫਰੈਂਡਮ ਕਰਵਾਇਆ ਜਾਵੇ ਅਤੇ ਕਸ਼ਮੀਰੀਆਂ ਦੀ ਜਿਹੜੀ ਜ਼ਿੰਦਗੀ ਹੈ ਉਹਨਾਂ ਦਾ ਫੈਸਲਾ ਉਹ ਕਰਨ ਕਿ ਉਹ ਕੀ ਕਰਨਾ ਚਾਹੁੰਦੇ ਆ ਅਤੇ ਕਿਵੇਂ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਜਿਉਣੀ ਚਾਹੁੰਦੇ ਆ, ਰਾਈਟ ਟੂ ਸੈਲਫ ਡਿਟਰਮੀਨੇਸ਼ਨ ਉਹਨਾਂ ਨੂੰ ਦਿੱਤਾ ਜਾਵੇ। ਬਿਲਕੁਲ ਜੀ, ਦਿੱਤਾ ਜਾਵੇ ਜੀ। ਅਤੇ ਮੈਂ ਭਾਈ ਸਾਹਿਬ ਆਪਣੇ ਜਿਹੜੇ ਵਿਊਜ਼ ਆ ਜਾਂ ਆਪਣੇ ਜਿਹੜੇ ਲਿਸਨਰਸ ਆ, ਮੈਂ ਉਹਨਾਂ ਨੂੰ ਵੀ ਰਿਮਾਇੰਡ ਕਰਾਂਗਾ ਕਿ ਜਿਹੜਾ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਜਿਹਦਾ ਆਪਾਂ ਨਾਂ ਲੈਂਦੇ ਹਾਂ, ਇਹ ਆਰਟੀਕਲ 1 ਹੈਗਾ ਆਫ ਦ 1966 ਇੰਟਰਨੈਸ਼ਨਲ ਕਵਨੈਂਟ ਔਨ ਸਿਵਲ ਐਂਡ ਪੋਲੀਟੀਕਲ ਰਾਈਟਸ, ਜਿਹਦੇ ਵਿੱਚ ਆਰਟੀਕਲ 1 ਨੂੰ ਪਿਲਸ ਨੂੰ ਪਹਿਲ ਦਿੱਤੀ ਗਈ ਆ ਰਾਈਟ ਆਫ ਸੈਲਫ ਡਿਟਰਮੀਨੇਸ਼ਨ, ਬਾਕੀ ਹਿਊਮਨ ਰਾਈਟਸ ਆਉਣ ਦੇ ਬਾਅਦ ਚ ਕਲੈਕਟਿਵ ਹਿਊਮਨ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਇਹਨੂੰ ਪਹਿਲ ਦਿੱਤੀ ਗਈ ਆ। ਤੇ ਉਹ ਅਸਰ 1966 ਕਵਨੈਂਟ ਵਿੱਚ ਦਰਜ ਕੀਤਾ ਆ, ਤੇ ਸਾਰੀ ਦੁਨੀਆ ਮੰਨਦੀ ਆ ਕਿ ਦਿਸ ਇਜ਼ ਅ ਫੰਡਾਮੈਂਟਲ ਹਿਊਮਨ ਰਾਈਟ, ਪਰ ਭਾਰਤ ਸਰਕਾਰ ਨੇ ਯੂਨਾਈਟਿਡ ਨੇਸ਼ਨ ਨੂੰ ਹੀ ਆਪ ਉਹਨਾਂ ਨੇ ਅਫੀਸ਼ਲ ਲੈਵਲ ਤੇ ਉਹਨਾਂ ਨੇ ਰਿਜੈਕਟ ਕੀਤਾ ਆਰਟੀਕਲ 1 ਆਫ ਦ 1966 ਕਵਨੈਂਟ। ਉਹਨਾਂ ਨੇ ਕਿਹਾ ਭਾਰਤ ਸਰਕਾਰ ਨੇ ਅਫੀਸ਼ਲ ਲੈਵਲ ਤੇ ਕਿ ਦੇ ਡੂ ਨਾਟ ਐਕਸੈਪਟ ਦ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਅਪਲਾਈਜ਼ ਟੂ ਦ ਪੀਪਲਸ ਐਂਡ ਦ ਨੇਸ਼ਨਸ ਲਿਵਿੰਗ ਵਿਦ ਇਨ ਟੈਰੀਟਰੀ ਕੰਟਰੋਲਡ ਬਾਈ ਇੰਡੀਆ ਜੀ। ਸੋ ਯੂਨਾਈਟਿਡ ਨੇਸ਼ਨਸ ਨੇ ਖੁਦ ਆਪ, ਕਿਉਂਕਿ ਉਹਨਾਂ ਦੇ ਜਿਹੜੇ ਇੰਟਰਨੈਸ਼ਨਲ ਲੋਇਰਸ ਆ, ਹਿਊਮਨ ਰਾਈਟਸ ਕਮੇਟੀ ਆ, ਉਹਨਾਂ ਨੇ ਖੁਦ ਇੰਡੀਆ ਨੂੰ ਕਿਹਾ ਕਿ ਦਿਸ ਇਜ਼ ਅਨਐਕਸੈਪਟੇਬਲ, ਦਿਸ ਇਜ਼ ਅਨਲੋਫੁਲ, ਇਹਨੂੰ ਤੁਸੀਂ ਜਿਹੜਾ ਰੈਜ਼ਰਵੇਸ਼ਨ ਤੁਸੀਂ ਕਰ ਰਹੇ ਆ ਇਹਨੂੰ ਵਿਦਡਰੋਅ ਕਰੋ। ਤੇ ਇੰਡੀਆ ਹੈਜ਼ ਰਿਫਿਊਜ਼ ਟੂ ਵਿਦਡਰੋਅ ਦੈਟ ਰੈਜ਼ਰਵੇਸ਼ਨ। ਸੋ ਔਨ ਦ ਫੇਸ ਆਫ ਇਟ ਭਾਈ ਸਾਹਿਬ, ਇਹ ਕੋਈ ਲੁਕੀ ਛੁਪੀ ਗੱਲ ਨਹੀਂ ਕਿ
ਔਨ ਦਾ ਫੇਸ ਆਫ ਇਟ ਇੰਡੀਆ ਕਹਿ ਰਹੀ ਆ ਕਿ ਉਹ ਐਕਸੈਪਟ ਨਹੀਂ ਕਰਦੀ ਇੰਟਰਨੈਸ਼ਨਲ ਲਾਅ, ਤੇ ਅੰਤ ਵਿੱਚ ਇਹ ਤਾਂ ਫਿਰ ਕੌਨਫਲਿਕਟ ਹੋਣੇ ਹੀ ਹੋਣੇ ਸੀ ਪੰਜਾਬ ਵਿੱਚ, ਕਸ਼ਮੀਰ ਵਿੱਚ, ਨਾਗਾਲੈਂਡ ਵਿੱਚ, ਅਸਾਮ ਵਿੱਚ, ਤੇ ਇਹਦਾ ਹੱਲ ਵੀ ਉਦੋਂ ਹੀ ਹੋਣਾ ਜੀ ਜਦੋਂ ਇੰਟਰਨੈਸ਼ਨਲ ਲਾਅ ਲਾਗੂ ਕੀਤਾ ਜਾਵੇ, ਤੇ ਅੰਤ ਵਿੱਚ ਤਾਂ ਹੋਣਾ ਹੀ ਹੋਣਾ। ਕੋਈ ਏਦਾਂ ਦੀਆਂ ਸਰਕਾਰਾਂ ਨਰਸੀ, ਤੁਸੀਂ ਹਿਟਲਰ ਦੀ ਸਰਕਾਰ ਦੇਖ ਲਓ ਇਨ ਯੂਰਪ, ਅਲਟੀਮੇਟਲੀ ਏਦਾਂ ਦੀਆਂ ਜਿਹੜੇ ਐਂਟੀ ਡੈਮੋਕਰੈਟਿਕ ਇਹ ਅਥੋਰੀਟੇਰੀਅਨ ਰੇਜੀਮਸ ਆ, ਇਹਨਾਂ ਦਾ ਅੰਤ ਹੁੰਦਾ ਹੀ ਹੁੰਦਾ, ਤੇ ਉਹਦਾ ਹੱਲ ਉਦੋਂ ਹੋਊਗਾ ਜਦੋਂ ਉਹ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਉੱਥੇ ਲਾਗੂ ਕਰਾਂਗੇ ਪੰਜਾਬ ਵਿੱਚ, ਕਸ਼ਮੀਰ ਵਿੱਚ, ਤੇ ਇਹਨਾਂ ਇੰਡੀਅਨ ਨੂੰ ਜਿਹੜੇ ਇਹ ਪਾਵਰ ਡਰੰਕ ਇਹ ਮਤਲਬ ਸ਼ਰਾਬੀ ਹੋਏ ਲੋਕ ਆ ਆਪਣੇ ਪੋਲੀਟੀਕਲ ਪਾਵਰ ਦੇ ਨਾਲ, ਤੇ ਅੰਤ ਵਿੱਚ ਇਹਨਾਂ ਨੂੰ ਵੀ ਰੀਅਲਾਈਜ਼ ਕਰਨਾ ਪੈਣਾ ਕਿ ਇਸ ਤਰ੍ਹਾਂ ਨਹੀਂ ਹੁੰਦਾ, ਤੇ ਲੋਕਾਂ ਦੇ ਜਿਹੜੇ ਰਾਈਟਸ ਹੁੰਦੇ ਆ, ਖਾਸ ਕਰਕੇ ਜੋ ਇੰਟਰਨੈਸ਼ਨਲ ਲਾਅ ਵਿੱਚ ਦਰਜ ਜਿਹੜੇ ਰਾਈਟਸ ਹੁੰਦੇ ਆ, ਉਹ ਜਦੋਂ ਲਾਗੂ ਹੋਣਗੇ ਉਦੋਂ ਹੀ ਨਿਆ ਮਿਲੇਗਾ, ਉਦੋਂ ਹੀ ਸ਼ਾਂਤੀ ਆਵੇਗੀ, ਤੇ ਇਹ ਮਸਟ ਅਚੀਵ ਕਰਾਂਗੇ। ਸਾਡੇ ਲਈ ਤਾਂ ਕਰਨਾ ਹੀ ਪੈਣਾ, ਸਾਡਾ ਧਰਮ ਹੀ ਸਾਨੂੰ ਕਹਿੰਦਾ ਕਿ ਤੁਸੀਂ ਜਿਹੜਾ ਪੋਲੀਟੀਕਲ ਪਾਵਰ ਆ ਇਹ ਸਾਡਾ ਮਿਸ਼ਨ ਆ, ਰਾਜ ਕਰੇਗਾ ਖਾਲਸਾ, ਅਸੀਂ ਤਾਂ ਬਿਲਕੁਲ ਪਿੱਛੇ ਨਹੀਂ ਹਟਾਂਗੇ। ਪਰ ਕਸ਼ਮੀਰੀਆਂ ਦਾ ਵੀ ਤੁਸੀਂ ਦੇਖ ਲਿਆ ਹੁਣ ਕਿ ਇਹਨਾਂ ਦਾ ਦ੍ਰਿੜਤਾ ਨਾਲ ਇਹਨਾਂ ਦਾ ਜਿਹੜਾ ਫੈਸਲਾ ਆ ਆਜ਼ਾਦੀ ਦਾ, ਇਹ ਹੁਣ ਇਸ ਤੋਂ ਵੀ ਪਿਛਾ ਨਹੀਂ ਮੁੜਦੇ, ਤੇ ਅਸੀਂ ਲਾਗੂ ਕਰਾਂਗੇ ਇਹ ਹੱਕ। ਤੇ ਮੋਦੀ ਸਰਕਾਰ ਨੂੰ ਆਪਣਾ ਜਿਹੜਾ ਫੇਲੀਅਰ ਆ ਮੈਂ ਸਮਝਦਾ ਪਿਛਲੇ ਹਫ਼ਤੇ ਦਾ, ਉਹ ਉਹਨਾਂ ਨੂੰ ਐਕਸੈਪਟ ਕਰਨਾ ਪੈਣਾ ਕਿ ਇਹ ਪੁੱਠੀ ਪੈ ਗਈ ਗੱਲ, ਤੇ ਐਕਚੁਲੀ ਇਹ ਫਰੀਡਮ ਸਟਰਗਲਸ ਨੂੰ ਇਹਨਾਂ ਨੇ ਜ਼ਿਆਦਾ ਹੀ ਮੋਮੈਂਟਮ ਆਪ ਦੇ ਦਿੱਤੀ ਜੀ। ਸਰਾਏ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਸਾਰੇ ਇਸ਼ੂ ਦੇ ਉੱਤੇ ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਸੋ ਅੱਜ ਦੇ ਸ਼ੋਅ ਦੇ ਵਿੱਚ ਇੱਥੇ ਹੀ ਇਜਾਜ਼ਤ ਚਾਹਾਂਗੇ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਵਿਊਰਸ, ਉਮੀਦ ਕਰਦੇ ਹਾਂ ਅੱਜ ਦੀ ਸਾਡੀ ਜਿਹੜੀ ਇਹ ਗੱਲਬਾਤ ਸੀ ਵਰਲਡ ਸਿੱਖ ਪਾਰਲੀਮੈਂਟ ਦੇ UK ਚੈਪਟਰ ਦੇ ਜਿਹੜੇ ਮੈਂਬਰ ਹੈਗੇ ਆ ਸਰਦਾਰ ਰਣਜੀਤ ਸਿੰਘ ਸਰਾਏ, ਇਹਨਾਂ ਦੇ ਨਾਲ ਇਹ ਗੱਲਬਾਤ ਵਿਚਾਰ ਚਰਚਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਸੋ ਜਾਂਦੇ ਜਾਂਦੇ ਤੁਹਾਡੇ ਚਰਨਾਂ ਦੇ ਵਿੱਚ ਵੀ ਬੇਨਤੀ ਆ, TV84 ਨੂੰ ਇਸ ਪਲੈਟਫਾਰਮ ਨੂੰ ਅੱਗੇ ਵਧਾਉਣ ਦੇ ਲਈ ਸਾਨੂੰ ਤੁਹਾਡੀ ਸਹਾਇਤਾ ਦੀ ਲੋੜ ਹੈ। TV84 ਨੂੰ ਡੋਨੇਟ ਕਰਨ ਦੇ ਲਈ ਤੁਸੀਂ ਸਾਡੀ ਵੈਬਸਾਈਟ www.tv84.tv ਤੇ ਜਾ ਕੇ ਸਾਨੂੰ ਡੋਨੇਟ ਕਰ ਸਕਦੇ ਹੋ ਅਤੇ ਮੰਥਲੀ ਡੋਨੇਸ਼ਨਸ ਦੇ ਲਈ ਪਲੈਜ ਕਰ ਸਕਦੇ ਹੋ। ਜੇ ਚੈੱਕ ਰਾਹੀਂ ਡੋਨੇਸ਼ਨਸ ਭੇਜਣੀਆਂ ਚਾਹੁੰਦੇ ਹੋ ਤਾਂ TV84 ਦੇ ਨਾਂ ਦਾ ਚੈੱਕ ਬਣਾ ਕੇ ਤੁਸੀਂ ਸਾਨੂੰ ਸਾਡੇ ਐਡਰੈਸ 'ਤੇ ਵੀ ਮੇਲ ਕਰ ਸਕਦੇ ਹੋ। 3601 37th Avenue, ਲੌਂਗ ਆਈਲੈਂਡ ਸਿਟੀ, ਨਿਊਯਾਰਕ 11101। ਵੈਬਸਾਈਟ ਇੱਕ ਵਾਰ ਫਿਰ ਦੱਸਦੇ ਹਾਂ, www.tv84.tv। ਇਸੇ ਦੇ ਨਾਲ ਵਿਊਅਰਸ, ਅੱਜ ਦੇ ਇਸ ਗੁਫ਼ਤਗੂ ਪ੍ਰੋਗਰਾਮ ਦੇ ਵਿੱਚ ਆਪ ਸਭ ਤੋਂ ਇਜਾਜ਼ਤ ਚਾਹਾਂਗੇ। ਦੁਬਾਰਾ ਫਿਰ ਕੱਲ੍ਹ ਨੂੰ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।